वीडियो दी शूट चलन डे वा प्रधान सस दा पीतो दा सीन आ ते इन्हें हुण डिगना वा सीन दे विच ते डिगे जाई हुण वे दुबारा दस हुण नैचुरल लगदी जानी चाहीदी आ ना डिगदी इधर डे थले शूट करन हां भाई नैचुरल नहीं लगी पीतों ने कई पखंड करने जी साडा घर विहड़ा रखिया ही एडा वड्डा ते उधर सारे साइडां दे उत्ते संद वगैरह लग जाणगे ते ओ सड़क दे उत्ते डेयां रोड़ा रप्पा पाउण होणे वी अपने पल्लियों ही सरकार ने बना के देने नहीं हुण आप ही बनाउणा पैणा। चलो पीतों दा सीन आ गया फिर वीडियो ले की कुछ करना पैंदा वा की क्या होने ने दस मिनट जरा कर आवाजा ना हो असी दोवे प्यो ती छत ते बह के वेखण डे आ जदों मेरा शीन आऊगा असी जावांगे है ਹਣਾ ਗੱਗੜੋ ਹਣਾ ਗੱਗੜੋ ਹਾਂ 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 ਦੱਸ ਹੋਈ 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 ਕੰਮ ਖਰਾਬ ਹੋ ਗਿਆ ਜੀ ਪੀਤੋ ਰੁੱਸ ਗਈ ਹੋਈ ਕੀ ਦੇ ਨਾਲ ਕੀ ਹੋ ਤੂੰ ਇਹ ਕੁੜੀ ਨੂੰ ਤੰਗ ਕਰੀ ਜਾਣਾ ਵਾ ਹਾਂ लगे सैट ओदा इतना छप्पड़ी बढ़िया रहा हों यार वे है ना वेखा मेरी स्कीम किन्नी कामयाब हुई है डैडी जी ਉਹਦੇ ਵੀ ਸਕੀਮ ਵਧੀਆ ਕਿ ਨਹੀਂ ਸਕੀਮ ਤੇ ਵਧੀਆ ਨੋਟ ਵੀ ਆਪਣੇ ਜੇਬ ਤੇ ਲੱਗਣੇ ਨੇ ਨੋਟ ਤੇ ਫਿਰ ਡੜ ਜੀ ਲੱਗੇ ਨਾ ਸੜਕਾਂ ਦੇ ਨਾ ਕਿਸੇ ਪਿੰਡ ਵਾਲੇ ਨਾ ਕਿਸੇ ਜ਼ਿਆਦਾ ਲੱਗਣੇ ਨੇ ਆਪਣੇ ਡੜ ਜੀ ਡੜ ਜੀ ਖਰਚਾ ਵੀ ਬੜਾ ਲੱਗ ਜਾਣਾ ਲੱਖ ਰੁਪਏ ਟੋਕੇ ਤੇ ਲੱਗੇਗਾ ਜੀ ਉਹ ਥੋੜਾ ਕਿੱਥੇ ਰੱਖ ਓਏ ਕਿੱਥੋਂ ਲਾ ਕੇ ਵੀ ਜੀ ਭਲਾ ਉਹ ਸਾਡੇ ਗੇਟ ਤੋਂ ਵਾਲੇ ਤੋਂ ਲੈ ਕੇ ਇੱਥੇ ਤੱਕ ਪਿੱਛੇ ਤੱਕ ਇਹ ਆ ਕਿ ਮੀਂਹ ਪੈਣ ਦੇ ਨਾਲ ਨਾ ਇੱਥੇ ਛੱਪੜੀ ਬੜਿਆ ਰਹਿੰਦਾ ਸੀ ਹਰ ਵੇਲੇ ਹਰ ਘਟ ਗਿਆ ਜੀ ਥੋੜਾ ਜਿਹਾ ਚਲੋ ਕੋਈ ਨਹੀਂ ਮਹਾਰਾਜ ਆਪੇ ਦੇਈ ਜਾਊ ਹਨਾ गरमेर हर वे लिबड़ी रही बड़ा बुरा हाल सी सही करवाता हुण सड़क दी वारी हुण सड़क दी वारी चलो ओदू मैं क्या ਉਹ ਤਾਂ ਸੋਹਣੀ ਜੀ ਫਿਰ ਡੈਡੀ ਜੀ ਇੰਟਰਲੌਕ ਲਾਵਾਂਗੇ ਵੀਰ ਜੀ
ਵਧੀਆ ਵਾਲੀ ਇੰਟਰਲੌਕ ਲਵਾਇਓ ਹੈ ਠੀਕ ਆ ਜਿਹੜੇ ਕਹਿੰਦੇ ਉਹ ਲਵਾਵਾਂਗੇ ਠੀਕ ਆ ਐਵੇਂ ਮੇਰੇ ਦਿਲ ਜਿਹਾ ਨਾ ਰੱਖੋ ਵੀ ਨਹੀਂ ਪਤਾ ਕੀ ਹੈ ਇੱਕ ਵਿਹੜਾ ਹੋ ਜਾਣਾ ਇੱਕ ਤਰ੍ਹਾਂ ਹਾਂ ਨਾ ਵਧੀਆ ਲੱਗਣ ਦਾ ਬਣਾਉਂਦਾ ਵਧੀਆ ਨਾ ਕੰਮ ਹੈ ਵਧੀਆ ਕੀਤਾ ਨਾ ਕੰਮ ਵਧੀਆ ਕਰਨ ਲੱਗੇ ਨਾ ਬਹੁਤ ਵਧੀਆ ਕਿੰਨਾ ਵਧੀਆ ਭਲਾ ਬੜਾ ਵਧੀਆ ਸੱਚੀ ਤੇ ਝੂਠ ਦੱਸ ਨਾ ਐਡਾ ਵਧੀਆ ਇੰਨਾ ਵਧੀਆ ਦੱਸੋ ਦੱਸੋ ਕਿੰਨਾ ਵਧੀਆ ਬੜਾ ਵਧੀਆ ਇੰਨਾ ਵਧੀਆ ਇੰਨਾ ਵਧੀਆ ਵੇਖਿਆ ਸਹੀ ਤੇ ਕਿੰਨਾ ਵਧੀਆ ਲੱਗਣਾ ਆਪਣਾ ਵਿਹੜਾ ਤੇ ਆ ਸੜਕ ਇੱਕ ਬਰਾਬਰ ਜੀ ਹੋਣੀ ਬਣਾ ਕੇ ਨਾ ਸੜਕ ਅਸੀਂ ਦੇ ਨਾਲ ਨਾਲ ਬੁੱਟੇ ਲਾ ਦੇਣੇ ਆ ਹੋਰ ਹੋਰ ਬੁੱਟੇ ਵੀ ਲਾ ਦੇਣੇ ਨਾਲ ਉਹ ਤਿਆਰ ਹੋਣ ਵਾਲੇ ਬਣ ਹਨਾ ਹੋਰ ਕੀ ਹੋਰ ਕੀ ਬਣਾ ਦੇ ਬਣਾ ਉਦਾਂ ਵੀ ਕਿਦਾਂ ਚਿਕੜੀ ਚਿਕੜੀ ਰਹਿੰਦਾ ਭਾਈ